सतनाम करता पुरख निरपहो निर्वैरी अकाल मूरत मुनि सैभंग प्रसाद जप आल सच जुगाल सच है पी सच नानक हो सी पी सच एको ओंकार सतनाम करता पुरख निरपो निर्वैर सही करके ला खराब ना करे करो जुनी से पंग सारी लीडर सही करके ला साद जप आद सच जुगाद सच है पी सच नानक हो सी पी सच कार सतनाम करता पुरख निरपो निर्वैर अकाल मूरत जुनी से पंगुर प्रसाद जप आद सच जुगाद सच है पी सच नानक हो सी पी सच कार सतनाम करता पुरख निरपो निर्वैर काल मूरत अजुनी से पंगुर प्रसाद जप आद सच जुगाद सच है पी सच नानक हो सी पी सच ओंकार सतनाम करता पुरख निरपो निर्वैर अकाल मूरत अजुनी से पंगुर प्रसाद जप आद सच जुगाद सच है पी सच नानक हो सी पी सच कार सतनाम करता पुरख निरपो निर्वैर अकाल मूरत अजुनी से पंगुर प्रसाद जप आद सच जुगाद सच है पी सच सिखा की हर धूल दे हम पापी भी गत पाए गुरु दे सिखा दी धूड़ी नू इन्ना महान दसिया है कि पापिया की भी गति हो जाती है गुरसिखी कमाओ गुरसिखी कमाउण वाली चीज है कली सुनने वाली चीज नहीं ते गुरसिख नूं करना की चाहिए पढ़े होके दविरत कर धर्म दी हथों दे के पढ़ा बनावे मुड़ तो लगे पढ़े हो गुरमुख हाथ सकथ हन सा संगत गुर कार कमावे गुरमुख दे हाथ बड़े पवित्र ने जेड़े सा संगत विच कार सेवा करदे आ जेड़े सेवा कमाउंदे गुरसिख दे हाथ बहुत पवित्र ने पानी पखा पीहना पैर तोए चरना मित पावे पानी टोना पखा पी करना और आटा पीसना पैर धोने चरना अमृत प्राप्त करनी गुरबाणी लिख पोथिया ताल मृदंग रबा बजावे गुरबाणी दिया पोथियां लिखे गुरबाणी नूं पढ़े समझे चाहे मोबाइल दी हर वेले गुरबाणी दी सर्च करदा रहे पोथियां गुरबाणी दियां पढ़े ताल मृदंग रबाब वजावे तबले वजावे रबाब वजावे
नमस्कार दंडौत कर गुर पाई गल मिल गल लावे। नमस्कार करे बड़ी बढ़िया कर नमस्कार करे दंडौत करे गुरु दे भाई नु जे देखे तो उन्हें गल ना लावे उन्दे नाल ईरखा ना करे द्वैत ना करे। बीबियां पावे बीबियां भी गुर पाई ने गुरमुख भी उन्हां नूं मिल के द्वैत नहीं करनी ईरखा नहीं करनी क्रोध विच नहीं आउणा उन्हां वल वेख के कोई भी द्वैत दोष अंदर पैदा नहीं होण देना। गुरसिख भाइयां नूं मिल के रब नाराज होंदा है। बच्चे आपस च लड़न मां बाप दुखी होंदे आ केड़े पुत्तर नूं माड़ा कहण किनूं चंगा कहण। बच्चे प्यार नाल रहण ते मां बाप दा खून वधदा है बच्चे लड़न ते मां बाप दा खून सड़दा है। इसे तरह जदों गुरसिख एक दूजे नाल द्वेष करदे आ ईरखा करदे आ माड़ा चंगा बोलदे आ वैर विरोध दीआं गल्लां करदे उस समें रब अत दुखी हुंदा है। इस करके गुरु दी खुशी चाहीदी गुरु नूं दुखी नहीं करना। उन्होंने कहा भी नमस्कार करे डंडौत भी करे गुर भाई गल मिल गल लावे सारे सारे च प्यार होवे। किरत विरत कर धर्म दी हथों देके भला मनावे। जिहड़ी किरत है वो धर्म दी किरत करे चोरी यारी ठगी बेईमानी दी झूठ फरेब दी लुट घसुट दी माया नहीं लैनी किरत दी धर्म दी। फिर हथों कुछ उचला जावे साडे गुरु पासे गुरु वाले पासे एक भी रुपया साडे जेब च ना जावे गुरु की गोलक का साडा पैसा गुरु की गोलक चला जाए। हुण तुसी कहोगे कि गुरुद्वारा ही गुरु की गोलक होंदी है गुरुद्वारा ही गुरु की इत्थों का पैसा नहीं खाना इत्थों का पैसा नहीं लैके जाना। यह पता होना चाहिए कि गुरु की गोलक केड़ी है। गुरु की गोलक कली यह नहीं जो गुरु अगे गोलक रखी है माया पाउणा जां गुरु घर का माया जिहड़ा कली ओह नहीं गोलक गोलक ओह भी है जिहड़ा गुरु का दसवां हिस्सा बनता है तुहाडी कमाई का दसवां हिस्सा उहदे ते तुहाडा कोई हक नहीं उहनूं वरतण दा। दस वस्तु लै पाशे पावे एक वस्त कारण विखोट गवावे एक भी ना दे दस भी हिर ले तो मूढ़ा को कहा करे। दसवंद गुरु ना देव ही झूठ बोल जो खाए पड़े जी दसवंद गुरु ना देव ही। दसवंद गुरु ने देव ही झूठ बोल जो खाए कहे गोबिंद सिंह लाल जी जिसका किछ ना बसाह जो प्रसाद सकने लगे हाथ सुचेत करे एकाकी वै खाए न एकाकी वै खाए न अवर्ण को पी दे
ਸੰਬੰਧ ਗੁਰੂ ਦਾ ਦਿੰਦਾ ਨਹੀਂ, ਝੂਠ ਬੋਲਦਾ ਹੈ, ਝੂਠ ਝੂਠ ਦੀ ਕਮਾਈ ਖਾ ਰਿਹਾ। ਕਹੇ ਗੋਬਿੰਦ ਸਿੰਘ ਲਾਲ ਜੀ ਜਿਸਕਾ ਕੁਛ ਨਾ ਬਸਾਹੇ, ਉਹਦਾ ਕੋਈ ਵਾਸਾ ਵਾਧਾ ਨਹੀਂ ਹੁੰਦਾ, ਨਾ ਹੀ ਗੁਰੂ ਉਹਦਾ ਵਿਸ਼ਵਾਸ ਕਰਦਾ, ਕਿਉਂਕਿ ਗੁਰੂ ਕੀ ਅਮਾਨਤ ਖਾ ਗਈ ਹੈ। ਗੁਰੂ ਦੀ ਅਮਾਨਤ ਗੁਰੂ ਕੋਲ ਹੀ ਲੱਗੀ। ਸਾਡੀ ਭੈਣ ਦਾ ਵਿਆਹ ਹੋ ਗਿਆ ਉਸ ਪਿੰਡ ਚ, ਜਿਹੜੇ ਪਿੰਡ ਚ ਸਾਰੇ ਚ ਸ਼ਰਾਬ ਦਾ ਹੀ ਕੰਮ ਸੀ, ਪੂਰਾ ਨਗਰ ਸ਼ਰਾਬ ਦਾ ਧੰਦਾ ਹੀ ਕਰਦਾ ਸੀ, ਤੇ ਇਹਨਾਂ ਦਾ ਜਿਹੜਾ ਸਾਡਾ ਪਣਵਈਆ ਸੀ ਉਹਨਾਂ ਦਾ ਵੀ ਕੰਮ ਸੀ ਗੁੜ ਕੋਲਾ ਨਸਾਤਰ ਜਿੰਨੀ ਸ਼ਰਾਬ ਕੱਢਣ ਚ ਚੀਜ਼ਾਂ ਪਾਈਆਂ ਜਾਂਦੀਆਂ ਨਾ, ਸਾਰਾ ਦਾ ਉਹਨਾਂ ਦਾ ਸਟੋਰ ਸੀ। ਸਾਰੇ ਸ਼ਰਾਬ ਵਾਲੇ ਉਹਨਾਂ ਦੇ ਇੱਕ ਦੋ ਬੰਦੇ ਕਰਦੇ ਸੀ ਕੰਮ, ਜਿਹੜੇ ਸਾਰੇ ਸ਼ਰਾਬ ਵਾਲਿਆਂ ਨੂੰ ਸਮਾਨ ਸਪਲਾਈ ਕਰਦੇ ਸੀ। ਸਰਕਾਰ ਨੇ ਬੜੇ ਉੱਪਰੋਂ ਅਫਸਰਾਂ ਨੇ ਕਿਹਾ ਵੀ ਸ਼ਰਾਬ ਬੰਦ ਕਰਾਓ, ਬੰਦ ਨਹੀਂ ਹੋ ਰਹੀ ਸੀ, ਉਹਨਾਂ ਕਿ ਜਿਹੜੇ ਮੁੱਢ ਨੂੰ ਫੜੋ, ਜਿਹੜੇ ਸਮਾਨ ਸਪਲਾਈ ਕਰਦੇ ਆ ਉਹਨਾਂ ਨੂੰ ਤਾਂ ਆਪਾਂ ਕੁਝ ਕਹਿੰਦੇ ਨਹੀਂ। ਸ਼ਰਾਬ ਕੱਢਣ ਵਾਲੇ ਵਿਚਰੇ ਸਾਰਾ, ਇਹਨਾਂ ਨੂੰ ਬੁਲਾਇਆ ਗਿਆ। ਪਿੰਡ ਦੇ ਵਿੱਚ ਇੱਕ ਬੋਰਡ ਦਾ ਦਰਖਤ ਸੀ, ਉਹਦੇ ਥੱਲੇ ਪੁਲਿਸ ਨੇ ਇਹਨਾਂ ਨੂੰ ਖੜਿਆ ਕੀਤਾ। ਕੁਝ ਘਰ ਜ਼ਿਮੀਂਦਾਰਾਂ ਦੇ ਸੀ, ਕੁਝ ਹੋਰ ਗਾਬਿਆਂ ਦੇ ਘਰ ਸੀ, ਹੋਰ ਕਈ ਜਾਤਾਂ ਦੇ ਘਰ ਸੀ, ਰਾਏ ਬਰਾਦਰੀ ਸੀ ਜਿਹੜੇ ਸ਼ਰਾਬ ਕੱਢਣ ਦਾ ਕੰਮ ਕਰਦੇ ਸੀ। ਇਹਨਾਂ ਨੂੰ ਫੜ ਕੇ ਉੱਥੇ ਖਿਲਾਰ ਕੇ ਬੇਇੱਜ਼ਤੀ ਕੀਤੀ ਗਈ ਅਤੇ ਵਾਰਨਿੰਗ ਦਿੱਤੀ ਗਈ ਕਿ ਜੇ ਤੁਸੀਂ ਇਹੋ ਜਿਹਾ ਕੰਮ ਕਰੋਗੇ ਤਾਂ ਤੁਹਾਡਾ ਭਲਾ ਨਹੀਂ ਹੋਏਗਾ। ਇਹਨਾਂ ਨੂੰ ਬਾਬਾ ਜੀ ਦੀ ਲਗਨ ਲੱਗ ਚੁੱਕੀ ਸੀ। ਬਾਬਾ ਜੀ ਦੇ ਕੋਲ ਮਹਾਂਪੁਰਸ਼ ਸੀ, ਉੱਥੇ ਉਹਨਾਂ ਕੋਲ ਜਾਂਦੇ ਸੀ, ਫਿਰ ਬਾਬਾ ਜੀ ਕੋਲ ਜਾਣ ਲੱਗੇ। ਬਾਬਾ ਜੀ ਦੇ ਕੋਲ ਪਾਠੀ ਲਿਆ ਕੇ ਘਰੇ ਸੰਪੜ ਪਾਠ ਕਰਾਏ, ਖੰਡ ਪਾਠ ਕਰਾਏ, ਨਾਨਕ ਸਾਹਿਬ ਨਾਲ ਜੁੜ ਗਏ ਪੂਰਾ ਪਰਿਵਾਰ। ਇਹਨਾਂ ਨੇ ਬੜੀ ਬੇਇੱਜ਼ਤੀ ਮੰਨੀ ਕਿ ਸਾਡੇ ਗੁਰੂ ਮਹਾਂਪੁਰਸ਼ ਇੰਨੇ ਵੱਡੇ ਆ, ਅਸੀਂ ਆਪਦੀਆਂ ਬੇਇੱਜ਼ਤੀਆਂ ਕਰਵਾ ਰਹੇ ਹਾਂ, ਚੌਂਕਾਂ ਦੇ ਵਿੱਚ ਖੜ ਕੇ ਅੱਜ ਤੋਂ ਬਾਅਦ ਕੰਮ ਇਹ ਕਰਨਾ ਨਹੀਂ। ਸਰਕਾਰ ਨੇ ਵੀ ਕਿਹਾ ਸੀ, ਵਾਰਨਿੰਗ ਦਿੱਤੀ ਸੀ ਕਿ ਜੇ ਤੁਸੀਂ ਇਹ ਸਮਾਨ ਸਪਲਾਈ ਕਰੋਗੇ ਤਾਂ ਤੁਹਾਨੂੰ ਸਿੱਧੀ ਹੀ ਸਜ਼ਾ ਕੀਤੀ ਜਾਏਗੀ, ਜੇਲ੍ਹ 'ਚ ਬੰਦ ਕੀਤਾ ਜਾਏਗਾ। ਇਹਨਾਂ ਦਾ ਕੰਮ ਧੰਦਾ ਬੰਦ ਹੋ ਗਿਆ। ਬਾਬਾ ਜੀ ਨੂੰ ਮੰਨਦੇ ਸੀ, ਬਾਬਾ ਜੀ ਨੂੰ ਕਿਹਾ ਜੀ ਬਾਬਾ ਜੀ ਹੁਣ ਅਸੀਂ ਕੀ ਕਰੀਏ, ਸਾਡਾ ਕੰਮ ਤਾਂ ਸਾਰਾ ਬੰਦ ਹੋ ਗਿਆ, ਪਿੰਡ ਦੀ ਸ਼ਰਾਬ 'ਤੇ ਚੱਲਦਾ ਸੀ ਸਮਾਨ, ਅਤੇ ਉਹ ਹੁਣ ਸਰਕਾਰ ਵੇਚਣ ਨਹੀਂ ਦਿੰਦੀ ਪੁਲਿਸ। ਬਾਬਾ ਜੀ ਕਹਿੰਦੇ ਕਿਸੇ ਚੀਜ਼ ਦਾ ਕਰੇ ਜੀ ਕੰਮ ਸ਼ੁਰੂ ਕਰ ਲਓ, ਕੋਈ ਧੰਦਾ ਕਰ ਲਓ, ਕੋਈ ਦੁਕਾਨ ਪਾ ਲਓ। ਐਡਾ ਵੱਡਾ ਤਾਂ ਸ਼ਹਿਰ ਪਿੰਡ ਨਹੀਂ ਸੀ, ਸ਼ਹਿਰ ਨਹੀਂ ਸੀ, ਘਰ ਦੇ ਵਿੱਚ ਹੀ ਉਹਨਾਂ ਨੇ, ਹੋਰ ਕੋਈ ਕਿਰਤ ਨਹੀਂ ਸੀ, ਘਰ ਦੇ ਵਿੱਚ ਹੀ ਕਰਿਆਨੇ ਦੀ ਦੁਕਾਨ ਪਾ ਲਈ। ਜ਼ਮੀਨ ਇੰਨੀ ਜ਼ਿਆਦਾ ਹੈ ਨਹੀਂ ਸੀ ਉਹਨਾਂ ਕੋਲ, ਘਰ ਦੇ ਵਿੱਚ ਹੀ ਕਰਿਆਨੇ ਦੀ ਦੁਕਾਨ ਪਾ ਕੇ ਅਤੇ ਸੌਦਾ ਵੇਚਣ ਲੱਗੇ, ਜੋ ਘਰਾਂ ਵਿੱਚ ਵਰਤੋਂ ਵਾਲਾ ਹੁੰਦਾ ਹੈ। ਅਤੇ ਉਹਨਾਂ ਸਮਿਆਂ 'ਚ ਮੈਂ ਕਈ ਵਾਰੀ ਇਹਨਾਂ ਕੋਲ ਜਾਂਦਾ ਹੁੰਦਾ ਸੀ, ਨਾਨਕ ਸਾਹਿਬ ਤੋਂ ਆਇਆ ਮੈਨੂੰ, ਇਹਨਾਂ ਦੱਸਿਆ ਜੀ ਅੱਜ 10 ਰੁਪਈਏ ਕਮਾਈ ਹੋਈ ਹੈ, 10 ਰੁਪਏ ਦਾ ਸੌਦਾ ਵਿਕਿਆ, ਹੁਕਮ ਸੀ ਦਸਵੰਧ ਕਰਨ ਨੇ 1 ਰੁਪਈਆ ਕੱਢ ਕੇ ਰੱਖ ਦਿੱਤਾ। ਕਹਿੰਦੇ ਜਿਹੜਾ 10 'ਚੋਂ 1 ਰੁਪਈਆ ਗੁਰੂ ਦਾ ਨਹੀਂ ਨਾ ਕੱਢਦਾ। ਨਹੀਂ ਦਿੰਦਾ ਕਿ 100 ਇਹਦਾ ਕੀ ਕੱਢੀਏ, ਉਹ 1000 ਚੋਂ ਵੀ 100 ਨਹੀਂ ਕੱਢੇਗਾ। ਜਿਹੜਾ 1000 ਚੋਂ 100 ਰੁਪਈਆ ਨਹੀਂ ਕੱਢ ਨਹੀਂ ਕੱਢੇਗਾ। 10 ਰੁਪਈਆ ਤੋਂ
15 रुपये 20 रुपये उन्हां समयां दे विच इन्हां दा 4000 दसवंध जुड़ गया। हुण दसवंध गुरु दे नां दा सी। ये गुरुद्वारे जाण करन पाठ करन वास्ते ग्रंथी 4-5 बजे तो बाद आया करो तुसीं। 2-2.5 बजे उठदे सी, इशनान करदे सी, गुरुद्वारे जांदे सी, ग्रंथी नाल कोई दसवंध जोड़ी गए थोड़ा थोड़ा करके, पर गुरबाण गुरुद्वारे मन टिकदा नहीं सी। ग्रंथी कुछ इस तरह करन लगे हैं। ए बाबा कुंदन सिंह महाराज की संगत करते सी। इन्होंने बाबा जी नूं फिर पाठ करते, रोज घर दे विच पाठ करते ने, गुरुद्वारे नहीं जाते, घरे ही 2 बजे इशनान करके पाठ से बह जाते हैं। जिहो जिहा कोई चादर थले विछा लैंदे जां बैठ ते जिवें भी छोटा जिहा आसन बारी च ला के पाठ करदे सी। जमीन ते बह के ज्यादातर घर विच आसन ला के बारी च लाओ, मंजे ते लाओ, किसे पेटी ते लाओ, किसे थां ते लाओ, गुरु साहब दा कुर्सी ते ला दिओ, पर पाठ थले बह के करना चाहीदा, हयूरी विच चौंकड़ा मार के। ਉਹਦੇ ਨਾਲ ਮਨ ਜੁੜਦਾ ਹੈ। ਇਹਨਾਂ ਨੇ ਪਾਠ ਕਰਨਾ ਰੋਜ਼ ਨਿਯਮ ਬਣ ਚੁੱਕਾ ਸੀ ਬਾਬਾ ਜੀ ਦੀ ਮਿਹਰ ਨਾਲ। ਜਿਵੇਂ ਜਿਵੇਂ ਜੀਵ ਨੂੰ ਮੁਸ਼ਕਲਾਂ ਆਉਂਦੀਆਂ, ਤੰਗੀਆਂ ਆਉਂਦੀਆਂ ਨੇ, ਇੱਧਰੋਂ ਉੱਧਰੋਂ ਕਲੇਸ਼ ਪੈਂਦੇ ਨੇ, ਉਹਨਾਂ ਉਵੇਂ ਉਵੇਂ ਹੀ ਜਿਹਦਾ ਮਨ ਜੁੜਨਾ ਹੈ ਗੁਰੂ ਨਾਲ ਜੁੜਦਾ ਹੈ। ਜਿਵੇਂ ਜਿਵੇਂ ਕੋਈ ਪਰੇਸ਼ਾਨ ਕਰਦਾ ਤੇ ਮਨ ਗੁਰੂ ਵਾਲੇ ਪਾਸੇ ਹੀ ਜਾਂਦਾ। ਉਸ ਸਮੇਂ ਇਹਨਾਂ ਦਾ 4000 ਰੁਪਈਆ ਦਸਵੰਧ ਜੁੜ ਗਿਆ। ਬਾਬਾ ਜੀ ਦੇ ਨਾਂ ਦਾ ਕੱਢਿਆ ਸੀ, ਗੁਰੂ ਦੇ ਨਾਂ ਦਾ ਕੱਢਿਆ ਸੀ। ਕਹਿਣ ਲੱਗੇ ਜੇ ਬਾਬਾ ਜੀ ਸਾਨੂੰ ਆਗਿਆ ਦੇਣ ਤੇ ਅਸੀਂ ਘਰ ਵਿੱਚ ਗੁਰੂ ਸਾਹਿਬ ਦਾ ਕਮਰਾ ਬਣਾ ਲਈਏ ਚੁਬਾਰਾ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਾਂਗੇ, ਸੇਵਾ ਕਰਾਂਗੇ, ਭੋਗ ਲਵਾਵਾਂਗੇ, ਹੁਕਮਨਾਮਾ ਲਵਾਂਗੇ, ਹਯੂਰੀ ਚ ਬਹਿ ਕੇ ਪਾਠ ਕਰਾ ਕਰਾਂਗੇ। ਦੋਨਾਂ ਨੂੰ ਹੀ ਲਗਨ ਸੀ, ਪਤੀ ਪਤਨੀ ਨੂੰ ਲਗਨ ਸੀ ਗੁਰੂ ਸਾਹਿਬ ਦੀ ਸੇਵਾ। ਬਾਬਾ ਜੀ ਸਾਨੂੰ ਆਗਿਆ ਦੇ ਦਿੰਦਾ ਸੀ ਘਰੇ ਚ, ਬਾਬਾ ਜੀ ਦਾ ਠਾਠ ਬਣਾ ਲਈਏ, ਬਾਬਾ ਜੀ ਦਾ ਸਥਾਨ ਬਣਾ ਲਈਏ ਤੇ ਪਾਠ ਕਰਾ ਕਰਾਂਗੇ। ਸਾਰੇ ਪਿੰਡ ਚ ਮਾੜਾ ਧੰਦਾ ਹੁੰਦਾ, ਤਰ੍ਹਾਂ ਤਰ੍ਹਾਂ ਦੇ ਨਸ਼ੇ ਵੇਖਦੇ ਆ। ਇਹਨਾਂ ਦੇ ਘਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਬੜੇ ਸਮੇਂ ਤੋਂ, ਕਹਿੰਦੇ ਨੇ ਫੁਰਨਾ ਬਣਾਇਆ ਗੁਰੂ ਸਾਹਿਬ ਦਾ ਪ੍ਰਕਾਸ਼ ਕਰੀਏ ਦਸਵੰਧ, ਜੇ ਇਹ ਘਰ ਵਿੱਚ ਹੀ ਲਾ ਲਈਏ। ਪਰ ਬਾਬਾ ਜੀ ਹੁਕਮ ਕਰ ਲਏ, ਕਹਿੰਦੇ ਮਹਾਂਪੁਰਸ਼ ਜਾਣੀ ਜਾਣਦੇ, ਸਭ ਕੁਛ ਜਾਣਦੇ, ਉਹਨਾਂ ਨੂੰ ਕੁਝ ਸਮਝਾਉਣ ਦੀ ਲੋੜ ਨਹੀਂ, ਨਾ ਹੀ ਉਹ ਕੁਝ ਭੁੱਲੇ ਹੋਏ ਨੇ। ਬਾਬਾ ਜੀ ਕੋਲ ਗਏ, ਮੱਥਾ ਟੇਕਿਆ, ਅੱਜ ਕੀਤੀ, ਬਾਬਾ ਜੀ ਤੁਹਾਡਾ ਦਸਵੰਧ ਕੱਢਿਆ ਸੀ ਤੇ 4000 ਰੁਪਈਆ ਹੋ ਗਿਆ ਹੈ ਦਸਵੰਧ। ਬਾਬਾ ਜੀ ਕਹਿਣ ਲੱਗੇ ਵੀ ਇਹ ਤੁਸੀਂ ਨਾ ਘਰੇ ਸਤਿਗੁਰਾਂ ਵਾਸਤੇ ਕਮਰਾ ਬਣਾਓ। ਦੱਸਿਆ ਜੀ ਨਿਤਨੇਮ ਅੰਮ੍ਰਿਤ ਵੇਲੇ ਉੱਠ ਕੇ ਕਰਦੀ ਹੈ। ਬਾਬਾ ਜੀ ਨੇ ਕਿਹਾ ਘਰੇ ਗੁਰੂ ਸਾਹਿਬ ਦਾ ਕਮਰਾ ਬਣਾਓ, ਗੁਰੂ ਸਾਹਿਬ ਦੇ ਕਮਰੇ 'ਚ ਨਿਤਨੇਮ ਜਾ ਕੇ ਇਸ਼ਨਾਨ ਕਰਕੇ ਕਰਿਆ ਕਰੋ। ਬਾਬਾ ਜੀ ਨੇ ਹੁਕਮ ਦੇ ਦਿੱਤਾ ਵੀ ਘਰੇ ਗੁਰੂ ਸਾਹਿਬ ਦਾ ਕਮਰਾ ਬਣਾਓ। ਉਸ ਸਮੇਂ 4000 ਰੁਪਈਏ ਦੇ ਨਾਲ ਬੜਾ ਸੋਹਣਾ ਗੁਰੂ ਸਾਹਿਬ ਦਾ ਕਮਰਾ ਤੇ ਬਰਾਂਡਾ ਤਿਆਰ ਹੋ ਗਿਆ। ਰੇਟ ਵੀ ਉਦੋਂ ਜਿਹੜੇ ਜ਼ਮੀਨ ਦੇ ਸੀ 3-4 ਹਜ਼ਾਰ ਰੁਪਈਆ 1 ਏਕੜ ਦਾ ਸੀ ਪੰਜਾਬ 'ਚ।
3000 ਵਿੱਚ 4000 ਦੇ ਵਿੱਚ ਵਧੀਆ ਜ਼ਮੀਨ ਆ ਜਾਂਦੀ ਸੀ ਇੱਕ ਏਕੜ ਤੇ 4000 ਦੇ ਵਿੱਚ ਹੀ ਗੁਰੂ ਸਾਹਿਬ ਦਾ ਤੇ ਕਮਰਾ ਤੇ ਬਰਾਂਡਾ ਸਾਰਾ ਤਿਆਰ ਹੋ ਗਿਆ। ਦਸਵੰਤ ਬਾਬਾ ਜੀ ਨੇ ਹੁਕਮ ਕਰਕੇ ਘਰੇ ਗੁਰੂ ਸਾਹਿਬ ਦੇ ਕਮਰੇ ਤੇ ਲਵਾ ਤਾ, ਭਾਵ ਕਹਿਣ ਤੋਂ ਕਿ ਉੱਥੋਂ ਕੰਮ ਚੱਲਿਆ ਇਹਨਾਂ ਦਾ ਦਸਵੰਤ। ਸਾਰਾ ਕਾਰੋਬਾਰ ਖਤਮ ਹੋ ਗਿਆ ਪਹਿਲੇ ਦਿਨ 1 ਰੁਪਈਆ ਦਸਵੰਤ, 2 ਰੁਪਈਏ, 4 ਰੁਪਈਏ, 5 ਰੁਪਈਏ, 10 ਰੁਪਈਏ, 20 ਰੁਪਈਏ ਦਸਵੰਤ ਜੋੜਦੇ ਰਹੇ। ਦਸਵੰਤ ਦੇ ਨਾਲ ਫਿਰ ਸਾਰੇ ਕਾਰੋਬਾਰ, ਡੈਰੀ ਚੱਲੀ, ਹੋਰ ਕਾਰੋਬਾਰ ਚੱਲੇ। ਦਸਵੰਤ ਗੁਰੂ ਦਾ ਜਨਧਾਣੀ, ਦਸਵੰਤ ਗੁਰੂ ਕਾ ਕੁਝ ਲੈ ਕੇ ਆਉਂਦਾ ਹੈ। ਗੁਰੂ ਦੇ ਦਸਵੰਤ ਕੱਢਿਆ ਜਿਹੜਾ ਘਰ ਚ ਮਾਇਆ ਘਟਦੀ ਨੀ ਵੱਧਦੀ। ਦੇਖਣ ਨੂੰ ਦਸਵਾਂ ਹਿੱਸਾ ਅਸੀਂ ਗੁਰੂ ਅੱਗੇ ਰੱਖ ਰਹੇ ਹਾਂ, ਪਰ ਉਹ ਨਹੀਂ ਵੇਖਦੇ ਕਿ ਗੁਰੂ ਸਾਹਿਬ ਸਾਡੇ ਅੱਗੇ ਕਿੰਨਾ ਕੁ ਰੱਖ ਰਹੇ ਨੇ, ਗੁਰੂ ਸਾਹਿਬ ਕਿੰਨਾ ਕੁ ਸਾਨੂੰ ਦੇ ਰਹੇ ਨੇ। ਇੱਥੇ ਗੁਰੂ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ ਕਿ ਸਿੱਖ रण में जाए ना कबहू पाजे, दृढ़ कर क्षत्री धर्म लोगा जै, शस्त्रहीन कबू ना होई, रहतवंद खास है सोई। ਦਸ ਲੱਖ ਕਾਲ ਕਰ ਜੋ ਕਾਲ ਘੁਮਾਵੇ, ਤਾਂ ਕਰ ਜੋ ਤਾਂ ਕਰ ਨਹੀਂ ਆਵੇ। ਚਾਰ ਪੰਕਤੀਆਂ ਪੜ੍ਹੀਏ। ਦਸ ਲੱਖ ਕਰ ਜੋ ਕਾਰ ਕਮਾਵੇ, ਦੋਵਾਂ ਦੀ ਕਿਰਤ ਕਮਾਵੇ, ਤਾਂ ਕਰ ਜੋ ਤਨ ਕਰ ਮੈਂ ਆਵੇ। ਦੋਵਾਂ ਦੀ ਕਿਰਤ ਵਿੱਚੋਂ ਜਿਹੜਾ ਧਨ ਘਰ ਵਿੱਚ ਆਵੇ, ਤਿਸ ਤੇ ਗੁਰ ਦਸੌਦ ਜੋ ਦੇਈ, ਸਿੰਘ ਸੁਜਸ ਬਹੁ ਜਗ ਮੈ ਲੋਈ। ਉਹਦੇ ਵਿੱਚੋਂ ਸਿੱਖ ਗੁਰੂ ਦਾ ਦਸਵੰਦ ਦੇਵੇ ਤੇ ਸੰਸਾਰ ਵਿੱਚ ਬਹੁਤ ਜਸ ਖੱਟੇਗਾ, ਬਹੁਤ ਗੁਰੂ ਦੀ ਉਹਨੂੰ ਕਿਰਪਾ ਪ੍ਰਾਪਤ ਹੋਏਗੀ ਜੇ ਉਹਦੇ ਵਿੱਚੋਂ ਗੁਰੂ ਦਾ ਦਸਵੰਦ ਕੱਢ ਲਵੇ, ਜਿਹੜਾ ਦਸਾਂ ਨਵਾਂ ਦੀ ਕਿਰਤ ਕੀਤੀ ਦੀ ਕਮਾਈ ਘਰ ਵਿੱਚ ਆ ਰਹੀ। ਗੋਲਕ ਰਾਖੈ ਨਾਏ ਜੋ ਛਲਕਾ ਕਰੈ ਵਪਾਰ, ਗੁਰੂ ਦੀ ਗੋਲਕ ਕਹਿੰਦੇ ਗੁਰਦੁਆਰੇ ਦਾ ਪੈਸਾ ਖਾ ਗਿਆ, ਗੁਰੂ ਦੀ ਗੋਲਕ ਕਰਦਾ ਚੋਰੀ ਫੜਿਆ ਗਿਆ ਤਾਂ ਉਹਨੂੰ ਮਾਰ ਹੀ ਦਿੱਤਾ। ਇੰਨਾ ਇੰਨਾ ਕੁਝ ਲੋਕ ਕਰਦੇ ਆ, ਗੋਲਕ ਤੋੜ ਰਿਹਾ ਸੀ ਉਹਨਾਂ ਨੇ ਉੱਥੇ ਮਾਰ ਤਿਆ ਆ ਰਹੀ ਸੀ ਖਬਰ, ਗੋਲਕ ਭੰਨੀ। ਪਰ ਜਿਹੜੇ ਦਸਵੰਦ ਨਹੀਂ ਦਿੰਦੇ ਗੁਰੂ ਦੀ ਗੋਲਕ ਭੰਨਦੇ ਕਿ ਨਹੀਂ ਭੰਨਦੇ, ਗੁਰੂ ਦੇ ਗੋਲਕ ਚੋਰਦੇ ਕਿ ਨਹੀਂ ਚੋਰ। ਕਹਿੰਦੇ ਦਸਾਂ ਨੌਵਾਂ ਦੀ ਕਿਰਤ ਜਿਹੜੀ ਘਰ ਵਿੱਚ ਆਵੇ, ਉਹਦੇ ਵਿੱਚ ਜਿਹੜਾ ਸਿੱਖ ਦਸਵੰਦ ਕੱਢੇਗਾ ਨਾ, ਉਹ ਬੜਾ ਜਸ ਕੱਟੇਗਾ, ਬਹੁਤ ਵਡਿਆਈ ਕੱਟੇਗਾ। ਹਾਂਜੀ। ਕਹੇ ਗੋਬਿੰਦ ਸਿੰਘ ਲਾਲ ਜੀ ਬੋਗੈ ਨਰਕ ਹਜ਼ਾਰ, ਦਸਵੰਦ ਗੁਰੂ ਨਾ ਦੇਵਈ, ਗੋਲਕ ਰੱਖੈ ਨਾਹੇ ਜੋ ਛਲਕਾ ਕਰੇ ਵਪਾਰ, ਗੁਰੂ ਦੀ ਰੱਖਦਾ ਨਹੀਂ ਛਲ ਕਰਕੇ ਵਪਾਰ ਕਰਦਾ ਹੈ। ਬਹੁਤ ਇਧਰ ਉਧਰ ਠੱਗੀਆਂ, ਫਰੇਬ, ਝੂਠ, ਸੱਚ ਬਹੁਤ ਕੁਝ ਬੋਲਦਾ ਹੈ, ਦਸਾਂ ਨੌਵਾਂ ਦੀ ਕਿਰਤ ਨਹੀਂ, ਬੜੇ ਛਲ ਛਲ ਕਰੇ ਵਪਾਰ ਕਰਦਾ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਪੜੋਗੇ, ਕਹੇ ਗੋਬਿੰਦ ਸਿੰਘ ਲਾਲ ਜੀ ਭੋਗੇ ਨਰਕ ਹਜ਼ਾਰ, ਉਹ ਭੋਗੇਗਾ ਨਰਕ ਹਜ਼ਾਰ, ਇੱਕ ਨਹੀਂ ਹਜ਼ਾਰਾਂ ਨਰਕ ਭੋਗੇਗਾ, ਜਿਹੜਾ ਛਲ ਦਾ ਵਪਾਰ ਕਰਦਾ ਤੇ ਦਸਵੰਦ ਦਿੰਦਾ ਨਹੀਂ।
दसवंद गुरु ना देवई झूठ बोल जो खाए। कहंदे दसवंद गुरु दा देंदा नहीं झूठ बोल के खांदा। कहे गोबिंद सिंह लाल जी तिसका कछु ना बसाहे। तिसका कोई विसाड़ी कोई भरोसा नहीं। जेड़ा गुरु नु गुरु दे दसवंद नु खा गया ओ किसे दा सका की। ਉਹ ਕਿਸੇ ਦਾ ਕੋਈ ਕਿਸੇ ਦਾ ਮਿੱਤ ਨਹੀਂ। ਲੱਕ ਕੀ ਜਾਏ ਆ ਸੀ ਉਹ ਸੀ ਮੈਂ ਵੀ ਗੁਰੂ ਆ ਵੀ ਮੈਂ ਵੀ ਗੁਰੂ ਦਾ ਇਹ ਵੀ ਗੁਰੂ ਦੇ ਪ੍ਰਾਣਾ ਬੜਾ ਕੁਝ ਕਰਦਾ ਪਰ ਦਸਵੰਦ ਗੁਰੂ ਸਾਹਿਬ ਕਿਸੇ ਦਾ ਵਸਾ ਨਹੀਂ ਗਿਆ। ਜੋ ਪ੍ਰਸ਼ਾਦ ਛਕਣੇ ਲੱਗੇ ਹੱਥ ਸੁਚੇਤ ਕਰੇ। ਜਿਹੜਾ ਪ੍ਰਸ਼ਾਦ ਛਕਣ ਲੱਗਿਆ ਸੁੱਚੇ ਕਰੇ ਸੁੱਚੇ ਕਰਕੇ ਜਦੋਂ ਪ੍ਰਸ਼ਾਦ ਛਕੇ। ਏਕਾਕੀ ਬੈ ਖਾਏ ਨੈ ਅਵਰਨ ਕੋ ਪੀ ਦੇ। ਕੱਲਾ ਖਾਵੇ ਨਾ ਹੱਥ ਸੁੱਚੇ ਕਰਕੇ ਲੰਗਰ ਛਕੇ। ਕਹਿੰਦੇ ਪ੍ਰਸ਼ਾਦਾ ਵੀ ਜੂਠੇ ਹੱਥਾਂ ਨਾਲ ਲੰਗਰ ਛਕਣ ਦੀ ਆਗਿਆ ਨੀ ਹੱਥ ਧੋ ਲੈਣੇ ਚਾਹੀਦੇ। ਪਹਿਲੋਂ ਪੰਗਤ ਦੇ ਹੱਥ ਸੁੱਚੇ ਕਰਾਏ ਜਾਂਦੇ ਫਿਰ ਪ੍ਰਸ਼ਾਦਾ ਛਕਾਇਆ ਜਾਂਦਾ। ਸਹੀ ਮਿਹਨਤ ਜਦੋਂ ਪ੍ਰਸ਼ਾਦਾ ਛਕਾਉਂਦੇ ਨਾ ਸੰਤਾਂ ਮਹਾਂਪੁਰਸ਼ਾਂ ਨੂੰ ਤਾਂ ਪਹਿਲੋਂ ਹੱਥ ਸੁੱਚੇ ਕਰਾਉਂਦੇ ਆ ਉਸ ਤੋਂ ਬਾਅਦ ਪ੍ਰਸ਼ਾਦਾ ਰੱਖਦੇ ਸਾਧੂ ਸੰਤਾਂ ਕੇ ਛਕਾ ਕੇ ਫਿਰ ਹੱਥ ਸੁੱਚੇ ਕਰਾਉਂਦੇ ਆ। ਕਹਿੰਦੇ ਵੀ ਕੱਲਾ ਨਾ ਖਾਵੇ ਹੋਰਨਾਂ ਨੂੰ ਵੀ ਦੇਵੇ ਹੱਥ ਸੁੱਚੇ ਕਰਕੇ ਲੰਗਰ ਛਕੇ। ਬਸ ਇਹ ਮਰਯਾਦਾ ਹੈ ਜਿੱਥੇ ਸੇਵਾ ਹੈ ਨਾ ਉੱਥੇ ਸਭ ਤੋਂ ਵੱਡਾ ਸਤਿਕਾਰ ਹੈ। ਸੁੱਚ ਸੱਚ ਤੇ ਸੋਚ ਇੱਕ ਤਾਂ ਸੁੱਚਮ ਹੋਵੇ। ਸੁੱਚੇ ਬਰਤਨ ਦੇਣੇ ਜੂਠੇ ਭਾਂਡੇ ਨਹੀਂ। ਸੁੱਚੇ ਬਿਸਤਰੇ ਦੇਣੇ ਜੂਠੇ ਨਹੀਂ। ਸੁੱਚਾ ਆਸਣ ਵਿਸਾਉਣਾ ਜੂਠਾ ਹੈ। ਸੁੱਚਾ ਚੌਂਕਾ ਕਰਨਾ ਜੂਠਾ ਨਹੀਂ। ਇਹ ਸਭ ਦਾ ਭਾਵ ਚੌਂਕਾ ਜੂਠਾ ਨਹੀਂ ਕਰਨਾ ਬਰਤਨ ਜੂਠੇ ਨਹੀਂ ਕਰਨੇ। ਗੁਰੂ ਸਾਹਿਬ ਨੂੰ ਭੋਗ ਲਵਾਉਣਾ ਚੌਂਕੇ ਵਿੱਚ ਖੜ ਕੇ ਨਹੀਂ ਉੱਤੇ ਖਾਣਾ। ਸੁੱਚਮ ਪਵਿੱਤਰਤਾ ਰੱਖਣੀ ਹੈ ਸੁੱਚੇ ਆਸਣ ਤੇ ਬਿਠਾ ਕੇ ਤੇ ਸੁੱਚ ਹੋਵੇ ਤੇ ਸੱਚ ਹੋਵੇ ਝੂਠ ਦਾ ਨਾ ਖਾਵੇ। ਸੱਚੀ ਸੁੱਚੀ ਕਿਰਤ ਹੋਵੇ ਸਤਿਕਾਰ ਨਾਲ ਛਕਾਵੇ ਲੰਗਰ ਹੱਥ ਸੁੱਚੇ ਕਰਾਵੇ ਆਸਣ ਸੁੱਚਾ ਲਾਵੇ ਤੇ ਸੋਚ ਵੀ ਚੰਗੀ ਰੱਖੇ। ਸੱਚ ਸੁੱਚ ਤੇ ਸੋਚ ਸੱਚ ਤੇ ਸੁੱਚ ਤੇ ਸੋਚ ਸੋਚ ਤੁਹਾਡੀ ਮਾੜੀ ਨਹੀਂ ਹੋਣੀ ਚਾਹੀਦੀ ਸੇਵਾ ਦੇ ਵਿੱਚ। ਸੋਚ ਮਾੜੇ ਖਿਆਲ ਨਹੀਂ ਹੋਣੇ ਚਾਹੀਦੇ। ਉਹ ਅੰਨ ਦੇ ਉੱਤੇ ਅਸਰ ਹੋ ਜਾਂਦਾ ਉਹ ਪ੍ਰਸ਼ਾਦ ਪ੍ਰਵਾਨ ਨਹੀਂ ਹੁੰਦਾ। ਜਿੰਦੀ ਆਪਦੀ ਸੋਚ ਗਲਤ ਹੈ ਸੋਚ ਵਿਕਾਰਾਂ ਦੇ ਵਿੱਚ ਤੇ ਉਹ ਭੋਜਨ ਪ੍ਰਵਾਨ ਨਹੀਂ ਹੁੰਦਾ। ਵਾਹਿਗੁਰੂ ਦੇ ਨਾਲ ਚਿੱਤ ਲਾਵੇ ਸੱਚ ਵੀ ਬੋਲੇ ਸੁੱਚਮ ਵੀ ਰੱਖੇ ਸੱਚੀ ਸੁੱਚੀ ਕਿਰਤ ਦਾ ਹੋਵੇ ਤੇ ਸੋਚ ਵੀ ਪਵਿੱਤਰ ਰੱਖੇ ਫਿਰ ਕੀਤੀ ਹੋਈ ਸੇਵਾ ਇਹਦੀ ਸਫਲ ਹੁੰਦੀ ਹੈ। ਜੇ ਕੋ ਕਰੇ ਚਿੱਤ ਲਾਏ ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿੱਤ ਲਾਏ ਇੱਕ ਦਾ ਨਹੀਂ ਬੜੇ ਲੋਕਾਂ ਦਾ ਮੈਂ ਵੇਖਿਆ ਕਿ ਦਸਵੰਦ ਨਾਲ ਇੱਕ ਪਰਿਵਾਰ ਸੀ ਉਹ ਯੂਪੀ ਦੇ ਵਿੱਚੋਂ ਆਪਦਾ ਕੰਮ ਧੰਦਾ ਵੇਚ ਕੇ ਜ਼ਮੀਨ ਵੇਚ ਕੇ ਲੁਧਿਆਣੇ ਆ ਗਏ। ਲੁਧਿਆਣੇ ਆ ਕੇ ਉਹਨਾਂ ਨੇ ਘਰ ਲੈ ਲਿਆ। ਘਰ ਲਿਆ ਉੱਧਰ ਜਦੋਂ ਸਾਰਾ ਧਾਗੇ ਦਾ ਕੰਮ ਹੈ ਕੱਪੜੇ ਦਾ ਕੰਮ ਲੁਧਿਆਣੇ 'ਚ ਬਹੁਤ ਜ਼ਿਆਦਾ ਕੱਪੜੇ ਦਾ ਕੰਮ ਜੱਸੀਆਂ ਗਰਮ ਲੋਈਆਂ ਕੰਬਲ ਬੜਾ ਕੁਝ ਬਣਦਾ ਕੱਪੜਾ ਬਣਦਾ। ਉਹ ਇੱਧਰ ਉੱਧਰ ਸਮਾਨ ਢੋਣ ਲੱਗੇ। ਸਭ ਤੋਂ ਪਹਿਲਾਂ ਉਹਨਾਂ ਨੇ ਇੱਕ ਰਿਕਸ਼ਾ ਲਿਆ।
ਤੇ ਬਾਬਾ ਜੀ ਦੇ ਘਰ ਦੀ ਸੰਗਤ ਮਿਲ ਗਈ। ਬਾਬਾ ਕੁੰਦਨ ਸਿੰਘ ਮਹਾਰਾਜ ਕੋਲ ਅਸੀਂ ਨਾਲ ਲੈ ਕੇ, ਉਹਨਾਂ ਦਿਆਲ ਸਿੰਘ ਸੀ, ਅਸੀਂ ਉਹਨਾਂ ਨੂੰ ਸਾਰਾ ਉਪਦੇਸ਼ ਸੁਣਾਇਆ ਕਿ ਬਾਬਾ ਜੀ ਬਹੁਤ ਦਾਤਾਂ ਦੇ ਮਾਲਕ ਨੇ, ਬਾਬਾ ਜੀ ਦੇ ਘਰੋਂ ਬਹੁਤ ਕੁਝ ਪ੍ਰਾਪਤ ਹੁੰਦਾ। ਤੇ ਸੇਵਾ ਕਰੋ ਭਾਵਨਾ ਨਾਲ, ਪਰ ਸਭ ਤੋਂ ਵੱਡਾ ਜੇ ਕਿ ਦਸਵੰਦ ਦੇਣਾ ਕਦੀ ਨਾ ਭੁੱਲਿਓ। ਇੱਕ ਉਹਨਾਂ ਦੀ ਪ੍ਰਸ਼ਾਦੇ ਦੀ ਵਾਰੀ ਲਾ ਦਿੱਤੀ ਲੁਧਿਆਣੇ ਨਹਿਰ ਵਾਲੇ ਗੁਰਦੁਆਰੇ 'ਚ, ਹਰੇਕ ਮੰਗਲਵਾਰ ਪ੍ਰਸ਼ਾਦਾ ਲਿਆਉਂਦੇ ਸੀ। ਇੱਕ ਉਹਨਾਂ ਨੇ ਕੰਮ ਕਾਰ ਸ਼ੁਰੂ ਕਰ ਲਿਆ ਸੈਂਕਲ ਵਾਲੇ ਰਿਕਸ਼ੇ 'ਤੇ, ਇੱਧਰ ਉੱਧਰ ਸਮਾਨ ਢੋਣ ਦਾ, ਅਤੇ ਸਾਰਾ ਦਿਨ ਉਹ ਧਾਗਾ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਸੀ, ਸਾਰਾ ਮੂੰਹ ਸਿਰ ਭਰਿਆ ਹੁੰਦਾ ਸੀ ਧਾਗਿਆਂ ਦੇ ਨਾਲ, ਰੂਹ ਦੇ ਨਾਲ ਜਿਹੜੇ ਫੁੰਬੇ ਉੱਡਦੇ ਆ। ਇੱਥੋਂ ਦੀ ਇਹੋ ਜਿਹੀ ਪੁਜੀਸ਼ਨ ਸੀ। ਜਦੋਂ ਬਾਬਾ ਕੁੰਦਨ ਸਿੰਘ ਮਹਾਰਾਜ ਦੀ ਸੰਗਤ ਕਰਨ ਲੱਗੇ, ਹੌਲੀ ਹੌਲੀ ਉਹ ਪ੍ਰਸ਼ਾਦਾ ਲੁਧਿਆਣੇ ਠਾਠ ਤੋਂ ਨਾਨਕਸਰ ਉਹਨਾਂ ਨੂੰ ਸ਼ੁਰੂ ਕਰਤਾ ਲੈ ਜਾਣਾ। ਮੰਗਲਵਾਰ ਦਾ ਪ੍ਰਸ਼ਾਦਾ ਉਹਨਾਂ ਨੂੰ ਮਿਲ ਗਿਆ। ਘਰ 'ਚ ਉਹਨਾਂ ਨੇ ਬਾਬਾ ਜੀ ਦੇ ਨਾਂ ਦੀ ਲੋਹ ਫਿੱਟ ਕਰਤੀ, ਚੁੱਲ੍ਹਾ ਬਣਾ ਤਾ, ਜਿਹੜਾ ਲੰਗਰ ਸੀ ਮੰਗਲਵਾਰ ਨੂੰ ਉੱਥੇ ਤਿਆਰ ਕਰਦੇ ਸੀ ਸਾਰੇ, ਦੋ ਚਾਰ ਘਰਾਂ ਦੇ ਹੋਰ ਵੀ ਰਲ ਕੇ ਚੱਲਦਾ ਇਸ ਤਰ੍ਹਾਂ ਖੀਰ ਦਾ। ਮੰਗਲਵਾਰ ਬਾਬਾ ਜੀ ਕੋਲ ਲੈ ਕੇ ਜਾਂਦੇ ਸੀ। ਜਦੋਂ ਉਹਨਾਂ ਨੇ ਪਹਿਲੀ ਗੱਡੀ ਲਈ ਮਾਸਟਰ ਗੱਡੀ, ਉਦੋਂ ਮੈਨੂੰ ਲੈ ਕੇ ਗਏ ਨਾਲ ਕਿ ਗੱਡੀ ਆਪਾਂ ਲੈਣੀ ਹੈ ਤੇ ਚੱਲੋ ਤੁਸੀਂ। ਗੱਡੀ ਬਹੁਤ ਘੱਟ ਹੁੰਦੀ ਸੀ ਤੇ ਉਹੋ ਜਿਹੀ ਗੱਡੀ ਲਈਏ ਜਿਹਦੇ 'ਚ ਬਾਬਾ ਜੀ ਵੀ ਬੈਠ ਜਾਣ ਖੁੱਲ੍ਹੇ, ਪ੍ਰਸ਼ਾਦਾ ਵੀ ਪਿੱਛੇ ਪੂਰਾ ਰੱਖਿਆ ਜਾਏ। ਅਸੀਂ ਕਾਲ ਬਾਜ਼ਾਰ ਦੇ ਵਿੱਚੋਂ ਉਸ ਸਮੇਂ ਗੱਡੀ ਲੈ ਕੇ ਆਏ, ਮਾਸਟਰ ਗੱਡੀ, ਉਹਨਾਂ ਨਾਲ ਮੈਂ ਨਾਲ ਹੀ ਸੀ। ਸਭ ਤੋਂ ਪਹਿਲਾਂ ਜੀ ਉਹਨਾਂ ਨੇ ਗਾਂ ਖਰੀਦੀ ਜਗਰਾਓ ਮੰਡੀ 'ਚੋਂ, ਉਦੋਂ ਗੋਰੇ ਰੰਗ ਦੀ ਗਾਂ ਸੀ, ਉਦੋਂ ਵੀ ਮੈਂ ਨਾਲ ਸੀ ਉਹਨਾਂ ਦੀ, ਮੈਂ ਵੀ ਨਾਨਕਸਰ ਆਉਂਦਾ ਸੀ। ਉਹ ਵੀ ਪ੍ਰਸ਼ਾਦਾ ਲੈ ਕੇ ਆਉਂਦੇ ਸੀ ਮੰਗਲਵਾਰ ਨੂੰ, ਛੋਟੇ ਛੋਟੇ ਬੱਚੇ ਸੀ ਮੇਰੇ ਕੋਲ, ਉਹਨਾਂ ਨੂੰ ਕੀਰਤਨ ਬਾਬੇ ਨੇ ਕਿਹਾ ਸੀ ਵੀ ਇੱਥੋਂ ਸਿਖਾ ਲਿਆ ਕਰੋ ਆਣ ਕੇ, ਇੱਥੋਂ ਸਿੱਖ ਜਾਣ ਕਰਨ ਲਾਇਆ ਕਰਨ। ਜਦੋਂ ਉਹਨਾਂ ਨੇ ਦੋ ਮਸ਼ੀਨਾਂ ਲਾਈਆਂ ਧਾਗੇ ਦੀਆਂ, ਕੱਪੜਾ ਬਣਾਉਣ ਵਾਲੀਆਂ, ਉਸ ਸਮੇਂ ਬਾਬਾ ਜੀ ਨੂੰ ਬੇਨਤੀ ਕੀਤੀ। ਬਾਬਾ ਜੀ ਨੇ ਕਿਹਾ ਵੀ ਅਸੀਂ ਆਵਾਂਗੇ। ਨਾਲ ਹੀ ਸੰਤ ਭਜਨ ਸਿੰਘ ਜੀ ਵੱਡੇ ਅਰਦਾਸ ਸਾਰੇ ਅਸੀਂ ਬਾਬਾ ਜੀ ਦੇ ਨਾਲ ਗਏ। ਉਹਨਾਂ ਦੀਆਂ ਦੋ ਮਸ਼ੀਨਾਂ ਲੱਗੀਆਂ ਸੀ ਘਰ ਦੇ ਥੱਲੇ, ਮਸ਼ੀਨਾਂ ਉੱਪਰ ਕਰਵਾ ਦਿੰਦਾ ਸੀ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਉਹਨਾਂ ਨੇ ਘਰੇ ਪਾਠ ਰਖਾਇਆ ਤਾਂ ਸਾਨੂੰ ਛੱਡਿਆ ਰਾਤ ਕੀਰਤਨ ਕਰਨ ਵਾਸਤੇ ਅਤੇ ਸਵੇਰੇ ਭੋਗ ਵਾਸਤੇ। ਉਹਨਾਂ ਦੋਨਾਂ ਮਸ਼ੀਨਾਂ ਦੇ ਬਾਬਾ ਜੀ ਹੱਥ ਧਰ ਕੇ ਨਾ ਫੋਟੋ ਖਿਚਾ ਕੇ ਗਏ ਬਾਬਾ ਕੁੰਦਨ ਸਿੰਘ ਜੀ। ਤਾਂ ਬਾਅਦ ਵਿੱਚ ਮੈਨੂੰ ਮਿਲੇ ਘਰ ਦੇ ਜਿਹੜੇ ਮੁਖੀ ਸੀ ਸਰਦਾਰ ਬਲਦੇਵ ਸਿੰਘ। ਮੈਂ ਕਿਹਾ ਵੀ ਭਾਈ ਅੱਜ ਮਹਾਂਪੁਰਸ਼ ਦਾ ਕੌਤਕ ਹੁੰਦਾ ਹੈ, ਉਹ ਐਵੇਂ ਛੂ ਮੰਤਰ ਨਹੀਂ ਕਰਦੇ ਜਿਵੇਂ ਦੇਵੀ ਦੇਵਤਿਆਂ ਸ਼ਕਤੀ ਵਰਤੋਂ ਵਿਖਾਉਂਦੇ ਫਿਰਦੇ ਆ, ਬਚਨ ਦਿੰਦੇ ਆ, ਫਲਾਣਾ ਕਰਦੇ ਆ, ਉਹ ਕਰਦੇ ਆ। ਸਾਧੂ ਨਾਟਕੀ ਨਹੀਂ ਹੁੰਦਾ, ਡਰਾਮੇਬਾਜ ਨਹੀਂ ਹੁੰਦਾ, ਸਾਧੂ ਦੇ ਭੇਦ ਗੁੱਝੇ ਹੁੰਦੇ ਆ। ਦੇਣਾ ਉਹਨਾਂ ਨੇ ਕਿਸੇ ਤਰੀਕੇ ਦੇਣ, ਉਹਨਾਂ ਨੇ ਬਖਸ਼ਿਸ਼ ਹੀ ਕਰਨੀ। ਕਦੇ ਨਾ ਬੋਲੇ ਕੌੜਾ, ਉਹ ਬੋਲਦੇ ਨਹੀਂ, ਉਹ ਮਿੱਠਾ ਬੋਲਦੇ ਆ, ਸਾਨੂੰ ਭਾਵੇਂ ਕੌੜਾ ਲੱਗੇ। ਉਹਨਾਂ ਦੀ ਕੁੜੱਤਣ ਵੀ ਮਿੱਠੇ ਮਿੱਠੇ ਮਿਠਾਸ 'ਚ ਕੰਮ ਕਰਦੀ। ਬਾਬਾ ਜੀ ਨੇ ਦੋਨਾਂ ਦੇ ਹੱਥ ਰੱਖੇ ਤੇ ਦੋ ਦੋ ਤੋਂ ਚਾਰ, ਚਾਰ ਤੋਂ ਦਸ। ਫਿਰ ਇੱਕ ਸਮੇਂ ਮੈਂ ਉਹਨਾਂ ਦੇ ਉੱਥੇ ਰਿਹਾ, ਉਹਨਾਂ ਨੇ ਬਹੁਤ ਵੱਡੇ ਪਲਾਟ ਖਰੀਦ ਲਏ, ਬੜਾ ਫੈਕਟਰੀ ਨੂੰ ਵਧਾ ਲਿਆ। ਉਹਨਾਂ ਨੇ ਫਿਰ ਉਹਦੇ ਵਿੱਚ ਦਫ਼ਤਰ ਕੰਟਰੋਲ ਕਰਨ ਵਾਲੇ ਬਣਾਏ ਸੀ, ਤਾਂ ਘਰ ਦੇ ਵਿੱਚ ਲੋਕਲ ਫੋਨ ਲਾਇਆ ਸੀ ਜਿਹੜਾ ਇੱਧਰ ਉੱਧਰ ਗੱਲ ਕਰਨ ਵਾਸਤੇ। 30-40 ਨੰਬਰ ਉਹਨਾਂ ਦੇ ਘਰ 'ਚ ਚੱਲਦੇ ਸੀ, ਜਿਹੜੇ ਇੱਕ ਦੂਜੇ ਤੋਂ ਵੀ ਕਿੰਨਾ ਕੰਮ ਹੋ ਗਿਆ, ਕੀ ਕਰ ਲਿਆ, ਕੀ ਦੇਣਾ, ਕੀ ਲੈਣਾ। 6 ਭਰਾ ਸੀ, ਉਹਨਾਂ ਨੇ ਸਾਰੇ ਦਫ਼ਤਰ ਖੋਲ੍ਹੇ, ਆਪਦੇ ਸਾਰੇ ਕੰਮ ਕਰਨ ਲੱਗੇ। ਪਹਿਲਾਂ ਆਪ ਮਿਹਨਤ ਕਰਦੇ ਸੀ, ਫਿਰ ਉੱਥੇ ਜਿਹੜੀ ਸਭ ਤੋਂ ਵੱਡੀ ਫੈਕਟਰੀ ਸੀ ਨਾ,
बहुत पुरानी उनका बड़ा ना है उन्होंने भी कट करके अगे निकल गए इन्हों का समान बहुत सपोर्ट होने लग पाया बहुत थावान से पर कारण की एक तो प्रशादे की वारी नहीं छी नानक साहब की दूजा अमर वेले गुरु साहब करे रखे खंड पाठ साहब पाठ चलती रही थी नितनेम सारे अमृत वेले उठ के करते पर हो गए जिन्हों के कोल दसवंध तो नितनेम रहा उन्होंने कारोबार चले जिन्हों के कोल अमृत वेला ना रहा नितनेम ना रहा दसवंध देना ना रहा चलाकी झूठ वाले पास चले वो घर खत्म हो गए उन्हें भरावान च जिन सारे ने घर कोठिया वक्रिया बड़े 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 महल बनाए उन्होंने बाबा जी ने इन्नी कृपा की जेडे एक मजदूरी करते तो दसवंध देना शुरू कर दिता हफ्ते बाद नानक साहब प्रशादा पका के लैके आना है अमृत वेला संभालना है दसवंध कढ़ना है नितनेम करना काम कि औखा है किन्ने काम असी करते किन्ने धंधे करते हैं दसवंध कढ़ना औखा है सारा दिन रोटियां तो रसोई साड़ी चलती रही है हफ्ते च एक दिन प्रशादा पहुँचाना कोई औखा है सिर्फ साढ़े दरिद्र ने आस ने पर सानू लैना आता हो गुरु तो देंदे ने लैण का भी गुरु तो ढंग है लैण का है कि दसवंध गुरु का कढ़ो अमृत वेला संभालो शाम रह रास घर च सहज पाठ गुरु ग्रंथ साहब के पाठ चलते रहे उन्होंने घर च लगातार सुखमी के पाठ चलाए घर में उन्होंने पाठी सिंह रहे पाठ करते रहे सहज पाठ करते रहे गुरु साहब को भोग तिने टाइम घर की रसोई चो लगता है कोई मास शराब घर च वड़न नहीं देंगे तो बरकत रोक ही नहीं सकदियाँ जिस दिन घर दियाँ बरकत जानियाँ शराब तो जानगियाँ मास जी वढ़ के हत्या करोगे घर दियाँ बरकत जानगियाँ झूठ छल व्यापार कर करके लियाओगे बरकत जानगियां दसवंध नहीं कढ़ोगे बरकत चलिया जानगियां नाम नहीं जपोगे बरकत चलिया जानगियां धक्के खांदे रहो पर गुरु का दसवंध गुरु की सेवा गुरु का अमृत वेला यही भाई साहब ने दसिया सी पहले श्लोक दे विच जिहदे च किरत विरत कर धर्म दी हथों दे के पड़ा मिला किरत विरत कर धर्म दी गुरमुख हथ सकथ हन सा संगत गुर कार कमावे पैर सही करनी है गोडे लत्ता सही करनी है कि कहते आ के संगत की सेवा करना तो आगे गोडे लत्ता मोडे सब कुछ भी सही होगा संगत में आ के कहते हाथ सेवा करो पैर पवित्र करो अकाल करो मता करो अगे जी दूसरा पानी पखा पीहना पैर तोए चरणा मत पावे चरणा मत लवो सारी तरह की सेवा करो पानी ढोन दिया लंगर छकाउन दिया भांडे मांजन दिया सारी सेवा करो गुरबाणी लिख पोथियां ताल मृदंग रबा वजावे पोथियां लिखे साज वजावे सारे इस पासे लगा रहे नमस्कार दंडौत कर गुरपाई गल मिल गल लावे नमस्कार करे गुरु अगे दंडौत करे सारे गुर भाइयां नु गल मिल लावे कुछ बन के रहे किरत विरत सतन मिलो मेरे भाई दुविधा दूर करो ले बुलाए हर नामे के होवो जो द्वैत ना पाओ संगत विच दुविधा ना पाओ वीर खाना करो वड्डे छोटे पड़न दे ख्याल ना छड़ दियो मैं करा वो करिए सेवा दे विच ना बढ़ो निमाने हो के पिछे लाके सेवा कमाओ जी अगे आना जी अगे आना तो पिछे लगो
अगे आ जाओगे जो उच्ची होना ते नीवे होवो इंदा मतलब की करांगे उच्ची होना ते उच्ची होइए उच्चे होना ते नीवे होवो इसका भाव की है जे उच्चा महल पाउणा ते नीवा नीया पटो जे तुसी उच्चे महल पाउणे ते नीया पटो जे तुसी उच्चे पेड़ रुख उगाउणे आ ते जमीन च तपो वड्डे बणन दा उच्चे बणन दा तरीका है नीवे होवो रुख जमीन च लाओ दे काशा जाणगे नीया डूंगिया रुख जड़ा पताला च होणगिया ते चोटियां काशा विच जाणगिया नीवे होवो जिवे जिवे जड़ वधदी है जिवे जिवे जड़ नीवी जांदी ओवे में चोटी उच्ची हुंदी है जड़ तों बगैर तां चोटी हो ही नहीं सकदी उच्ची मजबूत नीयां डूंगिया नीयां देही महल उच्ची हो सकदे आ दूजियां दे नहीं हो सकदे जे उच्चे होणा ते नीवे होवो जे वड्डे होणा ते छोटे बण जाओ सब तों नमाणे हो जाओ फिर तुसीं सब तों ही वड्डे होवोगे जिहड़े नीवे ने फल नीवियां रुखां नूं मिठे लगदे उच्चा होके माण ना करी उच्चे ना संगत विच वड्डे ना बणो जथेदारियां ना भालो मैं फू फू दा इह तां कढणा आया सी इह खट्ट नहीं आए गुरद्वारे ਇਹਦੇ ਦਸਾਂ ਭਾਵ ਗਰੀਬੀ ਅੰਦਰ ਜਿਹੜੇ ਚੱਲਣਗੇ ਉਹ ਗੁਰੂ ਸਾਹਿਬ ਨੂੰ ਮਿਲਣਗੇ ਹਰ ਜਿਸ ਗਾਇਓ ਸੰਤ ਜਨਾ ਮਿਲ ਹਰ ਜਿਸ ਗਾਇਓ ਸੰਤ ਜਨਾ ਮਿਲ ਹਰ ਜਿਸ ਗਾਇਓ ਸੰਤ ਜਨਾ ਮਿਲ ਹੋੜ ਜਨਮ ਕੇ ਦੁੱਖ ਗਵਾਇਓ जात सोई मन पायो तो जात सोई मन पायो कर कृपार नाम दिवायो कर कृपार नाम दिवायो सर्व सुख हर नाम बढ़ाई सर्व सुख हर नाम बढ़ाई तुर प्रसाद नानक मत पाई मिल हर जस गायो संत जना मिल हर जस गायो संत जना मिल ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਤ ਦੁਇ ਦਾਈ ਦਾਇਆ ਖੇ ਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਦੂਰ ਜੀ ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਆਇਆ ਕੇ ਮੈਂ ਸਤਕਾਰ ਨਾਨਕ ਦੇ ਵਾਹਿਗੁਰੁ ਜੀ ਕੋ ਓਂਕਾਰ ਸਤਿਗੁਰ ਪ੍ਰਸਾਦ ਸੋਰਠ ਮਹੱਲਾ ਪੰਜਵਾ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਬੰਨਾ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਬੰਨਾ ਆਨੰਦ ਕਰੈ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੀ ਸੰਤੋਸ ਭੋ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਪ੍ਰਭ ਰਹਿਆ ਸਭਨੀ ਜਾਈ ਰਹਾਉ ਤੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਜ ਵਖਾ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਜ ਵਖਾ